शीदे पुत्र है, मैं उर्दू बोलूंगा, तू दी इंग्लिश बनानी। मसला ही कोई नहीं जी। वो मेरी नवासी है। She is my 89। मैं एक आम आदमी हूँ। I am a mango man। मुझे इंग्लिश आती है। English comes to me। मेरा तालक हरिपुर हजारा से है। I belongs to Greenpur Thousanda। बदलता है रंग आसमां कैसे कैसे। Change the color sky how how। कराची की सड़कों पे गोलियां चल रही हैं। Tablets are walking on Karachi road। आज मैं पूछूंगा अपने क्लास के मॉनिटर से तीन सवालात। वेद्या एगो की कहंदे सेंटीमीटर को मीटर में कैसे तब्दील करें। मीटर ही चू सेंटी कर दे उस्ताद जी। आखिरी जंगे अजीम कदों लड़ी गई सी। सतवीं क्लास दी तारीख दी किताब इस सफा नंबर 18 तो लेके 36 तक लड़ी गई। वारिस शाह कौन थे। पहले तो नया तो सैन भट्टी सी थे, आजकल गुरदास मान है। एक बड़ी मशहूर दुकान है, मैं उधर एक बैग लेना है, मैं आ रहा हूँ। गोलमाल है भाई, सब गोलमाल है। हाँ जी, है बैग किन्ने दा? 900 रुपए दा। 100 ले ले यार। और जा टोर जा, मेरा के मीटर शार्ट ही, मैं एक बंदे नगे तोते ही उधी आवाज भी नहीं निकली। क्यों? गुंगा सी। आज वेलकम टू दुबई। सफर कैसा रहा है? जबरदस्त। बाह किधर ही बटाती? क्यों? जहाज वाले 48 किलो अलाउ की, मेरा 50 सी, मैं 2 किलो दी बाह बटाती। यार ये सूरज रात नू क्यों नहीं निकलता? निकलता होना है, सानू अंधेरे दी वजह तो नहीं दिसदा। अच्छा, बड़ी चस नाल नोट गिन रहे, अज दा मीटर शार्ट कर दा। अंकल तुसी चांदे हो नोट डबल हो जान? जी जी बेटा बिल्कुल। शीशे मुरे खलो के गिनो। यार जहाज दा सफर दे आया यार, वाकई लोग सच कहंदे ने, जहाज च बह के ते बंदे कीड़ियां हर नजर आंदे ने। ओए अजे ते जहाज उड़े ही नहीं मामा, असली कीड़ियां ने। मैं नवी नौकरी लाभ रहा हूँ। वीरे तू ते 1122 ही से हो ना, मैंनू कटता। क्यों? और मैं मैयत ले जा रहा हूँ ते राज मेरी गड़ी खराब हो गई, ते मैं मैयत नू क्या ला दे तिका किते नहीं मर चले आ। चौधरी साहब 10 रुपए दा सवाल है। जा यार माफ कर, ऐं दी हरकतां क्यों करदा है, बाद च माफियां मंगदा है। ओ दोवें लफंटर आ रहे। ओए अज बड़े खुश लग रहे हो दोनों। अज मैं बड़ा नेकी दा काम कीता है। की कीता ही? एक बाबा बड़ा मठा मठा टोर रहा बेचारा, मैं उदे पिछे कुत्ता पवाया, दस्ती घर पहुंच गए। टेंशन नहीं लेनी, अल्लाह खैर करेगा यार, की हो गया? ओ वीरे क्यों परेशान है यार? ओ यार बेगम अस्पताल दाखल है, ते डॉक्टर कहंदा तेरी बेगम दे बचण दे चांस ज्यादा ने। गोलमाल है भाई सब गोल। लो जी नग जी दा पर ते सीधा हो गया जी। ਹੁਣ ਸੌਖਾ ਵਿਕ ਜੇਗਾ। ਉਸਤਾਦ ਜੀ ਪੱਖਾ ਕਿੰਨੇ ਦਾ? 5000 ਰੁਪਏ ਦਾ। ਉਸਤਾਦ ਜੀ ਕੁਝ ਘੱਟ ਕਰੋ, ਮੈਂ ਖੁਦਕੁਸ਼ੀ ਵਾਸਤੇ ਲੈਣਾ। ਤੇਰੀ ਲਵ ਸਟੋਰੀ ਕਿੱਥੇ ਅਪੜੀ? ਮੇਰੀ ਤੇ ਮੇਰੀ ਮਸ਼ੂਕ ਦੀ ਸ਼ਾਦੀ ਹੋ ਰਹੀ। ਕਦੋਂ? ਇਹ ਮੇਰੀ ਇਸ ਹਫਤੇ ਤੇ ਉਹਦੀ ਅਗਲੇ ਹਫਤੇ। ਤੇਰੀ ਵਜ੍ਹਾ ਤੋਂ ਫੜਿਆ ਗਿਆ। ਸਹੀ ਹੱਥ ਖੜੇ ਕਰ ਓਏ। ਚੋਲ ਮਾਲ ਹੈ। ਬੱਚੇ ਤੂੰ ਮੈਨੂੰ ਇੱਕ ਸਵਾਲ ਦਾ ਜਵਾਬ ਦੇ, ਨਦੀ ਤੇ ਨਾਲਾ ਕਿੱਥੋਂ ਨਿਕਲਦਾ? ਨਦੀ ਦਾ ਪਤਾ ਨਹੀਂ ਹੈ, ਨਾਲਾ ਸ਼ਲਵਾਰ ਚੋਂ ਨਿਕਲਦਾ। की बन गया? यार एक्सीडेंट हो गया। किवें? यार एक औरत ने लाते ना गड्डी चढ़ाती। तैनू जे पता सी औरत गड्डी चला रही है, तू दे सामने क्यों लंघे? यार कौन सामने लंघे, मैं ते पार्क ही सुता सा। वीरे तेरे किन्ने बच्चे ने? 4 ने। की करदे ने? एने एमए कीता है, एने बीए कीता है, ए इंजीनियर है, ते ए मेरा पुत्र चोर है। तू चोर नू कर रखे है, ते कमाऊ है, बाकी ते सारे वेले ने। हाँ भैया ने की जुर्म कीता है? साहब बहादुर है, साइकिल चोर है। ओए कौन है तू, ते किदी औलाद है? मैं मुसलमान हां ते मैं आदम दी औलाद। एनु छड़ दियो, जा भज जा। चोल माल है। हां भैया ने की जुर्म कीता है? एदे कोल कापी नहीं सी मोटरसाइकिल दी। कौन है ते किदी औलाद है तू? जी मैं भी मुसलमान हां ते मैं आदम दे छोटे भाई खादम दी औलाद हां। गोलमाल है भाई सब गोलमाल है। भाई मैं फ्रांस से आया हूँ, मुझे अपने शहर का विजिट तो कराए। 5000 लगेगा। चलें ठीक है। आओ सर मैं तुम्हें पहला मशहूर मकाम दिखाना। चलो जी। ए सामने जेड़ा ना ए मीनारे पाकिस्तान है, ये कितने अरसे में बना है? ए 1 साल लगे तकरीबन। यही चीज अगर फ्रांस वाले बनाते तो वो 6 महीने में बना लेते। ए कंपनी बाग है, दे विच बहुत वड्डा पार्क है, बच्चे दे खेडन लई बहुत मशहूर है सरगोधा विच। ये कितने अरसे में बना है? ये 9 महीने लग गए सन। यही चीज अगर फ्रांस वाले बनाते तो 4.5 महीने में बन जानी थी।
ये है जनाब सरगोधा का सबसे बड़ा माल, माल ऑफ सरगोधा। ये कितने अरसे में तैयार की है? 4 साल लगे ने। अगर ये फ्रांस की टीम होती ना तो ये माल आपका 1 साल में कम्प्लीट हो जाता। ऐ जे जनाब यूनिवर्सिटी ऑफ सरगोधा, कमाल पढ़ाई। ये कितने अरसे में बनी है? सर ये जो मैं सवेरे काम ते निकलिया मेरे ख्याल उदो ते नहीं सी। ਲੈ ਪੁੱਤਰਾ ਵੀਡੀਓ ਸਨੈਕ ਦੀ ਟ੍ਰੇਨਿੰਗ ਦੀ ਬਾਬੇ ਟ੍ਰਿਕ ਲਾ ਤਾ। ਬਾਬਾ ਜੀ ਕੋ ਐਸਾ ਫਾਰਮੂਲਾ ਦੱਸੋ ਕਿ ਸੱਜਣ ਦੁਸ਼ਮਣ ਦੀ ਸ਼ਨਾਖਤ ਹੋ ਜੇ। ਮੇਰੇ ਪੁੱਤਰ ਜਾ ਇੱਕ ਮਾਚਸ ਲੈ ਕੇ ਆ। ਅੱਛਾ ਜੀ। ਬਿੱਲੀਆਂ ਗਿੜਗਿੱਲੀਆਂ ਪੁੱਤਰ ਕਬੂਤਰ ਬੰਦ ਕਰ ਬਾਹਰ ਫਿਰ ਰਹੀਆਂ ਨੇ ਬਿੱਲੀਆਂ। ਮਾਚਸ ਆ ਗਈ। ਚੋਲ ਮਾਲ ਹੈ ਭਾਈ। ਪੁੱਤਰ ਇੱਕ ਤੀਲੀ ਸਬੂਤੀ ਸਾਹਮਣੇ ਰੱਖ ਦੇ ਤੇ ਇੱਕ ਦੇ ਦੋ ਟੋਟੇ ਕਰ ਦੇ। ਕਟੇਚ ਕਟੇਚ। ਚੋਲ ਮਾਲ ਹੈ। ਪੁਰ ਕਰਾ ਪੁੱਤਰ ਇਹਨਾਂ ਗੱਲਾਂ 'ਚ ਕੁਝ ਨਹੀਂ ਪਿਆ। ਮਾਲਟੇ 120 ਰੁਪਏ ਦਰਜਨ। ਮਾਲਟੇ ਮਾਲਟੇ ਕਿੱਦਾਂ ਲਾਏ? 120 ਰੁਪਏ ਦਰਜਨ। ਜ਼ਿਆਦਤੀ ਕਰ ਰਿਹਾ ਯਾਰ, ਕੁਝ ਘੱਟ ਕਰ, ਫਿਰ ਮੈਂ ਲੈਣੇ ਨਹੀਂ। ਤੇਰੇ ਵਾਸਤੇ 80 ਰੁਪਏ ਦੇ 8। ਹਾਂ ਇਹ ਠੀਕ ਹੈ, ਹੁਣ ਕਰ ਦੇ 2 ਦਰਜਨ। ਤੇਰਾ ਬਾ ਕੀ ਕਰਦਾ? KFC ਦਾ ਮਾਲਕ ਹੈ। KFC ਦਾ ਮਤਲਬ ਕੀ? ਕਾਕਾ ਫਰੂਟ ਚਾਟ। ਰੰਗ ਤੇ ਦੁਪੱਟਿਆਂ ਦੀ ਛਾਂ ਕਰਕੇ ਬਸ ਰੋਕ ਲਵਾਂ ਮੈਂ ਅੱਗੇ ਬਾਂਹ ਕਰਕੇ। ਬਾਬਾ ਸੱਜੇ ਹੱਥ ਚ ਖੁਰਕ ਹੋ ਰਹੀ, ਤੇਰੇ ਕੋਲ ਪੈਸਾ ਆਣ ਲੈ। ਤੇ ਅਈ ਤੇ ਖੱਬੇ ਚ ਵੀ ਹੋ ਰਹੀ ਹੈ, ਲੱਗਦਾ ਪੈਸਾ ਜਾਣ ਲੈ। ਲਓ ਜੀ ਫਿਰ ਤੇ ਮੇਰੀ ਲੱਤ ਚ ਵੀ ਖੁਰਕ ਹੋ ਰਹੀ ਜੇ। ਤੇਰਾ ਸਫ਼ਰ ਲਿਖਿਆ ਪੀਰ ਜੀ, ਮੇਰੀ ਕੰਢ ਚ ਵੀ ਖੁਰਕ ਹੋ ਰਹੀ। ਇਹਨੂੰ ਨਸਾਓ, ਇਹਨੂੰ ਖੁਰਕ ਪਈ ਜੇ। ਯਾਰ ਇਸ ਗਾਂ ਦੇ ਸਿੰਘ ਕਿਉਂ ਨਹੀਂ ਨੇ? ਇਹ ਕਈਆਂ ਗਾਵਾਂ ਦੇ ਸਿੰਘ ਜਿਹੜੇ ਨੇ ਨਾ ਉਹ ਪੈਦਾਸ਼ ਨਹੀਂ ਹੁੰਦੇ। ਕਈਆਂ ਦੇ ਸਿੰਘ ਇੰਜ ਬਾਹਰ ਨੂੰ ਨਿਕਲੇ ਆਉਂਦੇ ਨੇ, ਕਈਆਂ ਦੇ ਸਿੰਘ ਅੰਦਰ ਨੂੰ ਆਉਂਦੇ ਨੇ, ਤੇ ਜਿਹਨੂੰ ਤੁਸੀਂ ਵੇਖ ਰਹੇ ਹੋ ਇਹ ਖੋਤੀ ਹੈ। ਪਾਗਲ ਤੇ ਨੀ ਤੂੰ, ਕੀ ਕਰ ਰਹੇ? ਯਾਰ ਮੈਂ ਜੀਣਾ ਨੀ ਚਾਹੁੰਦਾ, ਮੈਂ ਉਤੋਂ ਛਾਲ ਮਾਰਨੀ, ਮੈਂ ਖੁਦਕੁਸ਼ੀ ਕਰਨੀ। ਡਿੱਗੇਗਾ, ਲੱਤਾਂ ਬਾਹਾਂ ਭੱਜਣਗੀਆਂ, ਫਿਰ ਭੱਜੇਗਾ, ਮੇਰੀ ਮਨ ਜ਼ਹਿਰ ਖਾ ਲੈ। ਮੈਂ ਹਾਦੀ ਕਲੈਕਸ਼ਨ ਸੇ ਕਿਰਾਇਆ ਲੈਣੇ ਆਇਆ ਹੂੰ, ਮੈਂ ਆ ਰਹਾ ਅਭੀ। ਚੋਲ ਮਾਲ ਹੈ ਭਾਈ। ਭਾਈ ਜਾਨ ਕਿਰਾਇਆ ਦੇ ਦਿਓ ਇਸ ਮਹੀਨੇ ਦਾ। ਐ ਫੜ ਕਿਰਾਇਆ ਤੇ ਮੈਂ ਇਸ ਮਹੀਨੇ ਦੁਕਾਨ ਖਾਲੀ ਕਰ ਦੇਣੀ। ਕਿਉਂ ਜਨਾਬ? ਤੁਹਾਡੀ ਦੁਕਾਨ 'ਚ ਹਰ ਜਗ੍ਹਾ ਚੂਹੇ ਨੱਚਦੇ ਨੇ। ਯਾਰ ਇੰਨੇ ਕਿਰਾਏ ਚੂਹੇ ਹੀ ਨੱਚਣੇ ਨੇ, ਹੋਰ ਤੇਰੇ ਅੱਗੇ ਮਧੋਰੀ ਨੱਚੇ? ਯਾਰ ਵਿਆਹ ਤੇ ਜਾਣੇ, ਨਵੇਂ ਕੱਪੜੇ ਪਾ ਲੈ। ਓਏ ਇਹ ਕੀ ਹੈ, ਕੁੱਕੜੀ ਹੈ ਜਾਂ ਕੁੱਕੜੇ? ਇੱਕ ਮਿੰਟ ਖਲੋ, ਮੈਂ ਇਹਨੂੰ ਵੱਟਾ ਮਾਰਦਾ, ਜੇ ਭੱਜ ਗਿਆ ਤੇ ਕੁੱਕੜੇ, ਜੇ ਭੱਜ ਗਈ ਤੇ ਕੁੱਕੜੀ। ਯਾਰ ਤੂੰ ਤੇ ਖੋਤੀ ਰੇੜੀ ਤੇ ਤੇਲ ਨਹੀਂ ਸੀ ਵੇਚਦਾ, ਮਿੱਟੀ ਦਾ ਸਾਰਾ ਕਾਰੋਬਾਰ ਤਬਾਹ ਹੋ ਗਿਆ ਯਾਰ। ਕਿਉਂ? ਯਾਰ ਪਹਿਲਾਂ ਹੀ ਗਾਹਕ ਆਇਆ ਤੇ ਕਹਿੰਦਾ ਤੇਲ ਇੱਕ ਨੰਬਰ ਹੈ, ਮੈਂ ਕਿਹਾ ਤੀਲੀ ਬਾਲ ਕੇ ਚੈੱਕ ਕਰ ਲੈ, ਉਹਨੇ ਤੀਲੀ ਬਾਲੀ, ਨਾ ਖੋਤੀ ਲੱਭੀ ਨਾ ਰੇੜੀ, ਸਾਰਾ ਕਾਰੋਬਾਰ ਸੇਕਿਆ ਇੱਥੇ ਬਹਿ ਕੇ। ਯਾਰ ਘਰ ਵਾਸਤੇ ਵੱਡਾ ਗੋਸ਼ਤ ਲੈਣਾ ਸੀ, ਜੇ ਕੋਈ ਸਵਾਰੀ ਮਿਲ ਜਾਂਦੀ ਤੇ ਖੈਰੀ, ਮੇਰੀ ਤਾਂ ਨਿਜ਼ਾਮ ਚੱਲ ਜਾਣਾ ਸੀ ਮੇਰਾ। ਅੱਜ ਵੀਰੇ ਵੇਲਾ ਹੈ ਤੇ ਸਾਨੂੰ ਲਾ ਕੇ ਆ। ਆਜੋ ਆਜੋ ਜਨਾਬ, ਆਜੋ ਆਜੋ। ਚੋਲ ਮਾਲ ਹੈ ਭਾਈ, ਸਭ ਗੋਲ ਮਾਲ ਹੈ ਜੀ। ਭੈਣ ਕਿੱਧਰ ਜਾਣਾ? ਇਹ ਮਾਲ ਆਫ ਸਰਗੋਧਾ ਗਿੱਲਾ। ਠੀਕ ਬਾਵੇ, ਸਾਰੇ ਚਰਸੀ ਲੱਗ ਰਹੇ ਨੇ, ਗੱਡੀ ਚਲਾਉਂਦੇ ਹੀ ਨੀ, ਮੂੰਹ ਨਾਲ ਰੇਸ ਦੇਣਾ। ਲਓ ਜੀ ਭਾਈ ਜਾਨ ਆ ਗਿਆ ਜੀ, ਆ ਵੀ ਗਿਆ, ਬੜੀ ਮਿਹਰਬਾਨੀ। ਇਹ ਭੈਣ ਤੁਹਾਡੇ ਪੈਸੇ ਜਨਾਬ। ਚੋਲ ਮਾਲ। ਓਏ ਲੱਗਦਾ ਇਹਨੂੰ ਪਤਾ ਲੱਗ ਗਈ ਮੈਂ ਦਾਲ ਆਇਆ। ਇੰਨੀ ਤੇਜ਼ ਗੱਡੀ ਚਲਾਈ, ਬਸ਼ਰਮਾ ਜੇ ਅਸੀਂ ਕਿਸੇ ਸ਼ਾਇਦ ਵਾਜਾਂ ਦੇ ਫੇਰ। ਉਹ ਫੌਤਕੀ ਤੇ ਗਿਆ ਸੀ ਯਾਰ। ਐਕਸਕਿਊਜ਼ ਮੀ, ਕੀ ਬਣੀ? ਯਾਰ ਫੌਤਕੀ ਚ ਕੁੱਟ ਪੈ ਗਈ। ਕਿਉਂ? ਉਹਨਾਂ ਦੀ ਮਈਅਤ ਨੂੰ ਇੱਥੇ ਗੋਲੀ ਵੱਜੀ ਸੀ ਤੇ ਮੈਂ ਕਿਹਾ ਰੋਣ ਕਿਉਂ ਡਏ, ਸ਼ੁਕਰ ਕਰੋ ਦੀ ਅੱਖ ਬਚ ਗਈ। ਮੈਂ ਵਾਈਟਲ ਸੈਲੂਨ ਪੇ ਠਹਿਰ ਕੇ ਬਾਤ ਹੋਤੀ ਹੈ ਜੀ ਭੈਣ। ਭਾਈ ਵਾਲ ਕਟਵਾਉਣੇ ਨੇ ਤੇ ਖਿਆਲ ਕਰੀ ਕਿ ਵਾਲ ਉੱਤੇ ਨਾ ਡਿੱਗਣ ਯਾਰ। ਭੈਣ ਤੁਸੀਂ ਇੰਜ ਕਰਕੇ ਕਟਾ ਲਓ, ਨਵਾਂ ਰਿਸ਼ਤਾ ਲੱਭ ਰਿਹਾ। ਯਾਰ ਤੇਰਾ ਅਗਲੇ ਦਿਨ ਵਿਆਹ ਨਹੀਂ ਸੀ ਹੋਇਆ? ਉਹਨੂੰ ਮੈਂ ਛੱਡਤਾ। ਕਿਉਂ? ਉਹਦਾ ਕੋਈ ਬੁਆਏਫ੍ਰੈਂਡ ਨਹੀਂ ਸੀ ਪਿੱਛੇ, ਤੇ ਇਹ ਚੰਗੀ ਗੱਲ ਸੀ ਮਾਮਾ, ਜਿਹੜੀ ਇੰਨੇ ਅਰਸੇ 'ਚ ਕਿਸੇ ਦੀ ਨਹੀਂ ਬਣੀ, ਉਹਨੇ ਮੇਰਾ ਕੀ ਬਣਨਾ ਸੀ? ਯਾਰ ਨਜ਼ਰ ਨਹੀਂ ਆਉਂਦਾ ਅੱਜ ਕੱਲ੍ਹ ਕਿੱਧਰ ਹੋਣਾ ਤੇ ਕੀ ਕਰ ਰਹੇ? ਮੈਂ ਫਿਲਮਾਂ ਕਰ ਰਿਹਾ। ਵਾਹ ਬਈ ਵਾਹ, ਕਿਹੜੀ ਫਿਲਮ ਕਰ ਰਹੇ? ਨਵਾਂ ਮੋਬਾਈਲ ਲਿਆ, ਉਹਦੇ ਡਾਊਨਲੋਡ ਕਰ ਰਿਹਾ। ਭਈ ਐਨਕ ਕਿੰਨੇ ਦੀ? 5,000 ਦੀ। ਇਹਦੀ ਗਰੰਟੀ ਕੀ ਹੈ? ਇਹਦੀ 99% ਗਰੰਟੀ ਹੈ। ਉਹ ਕਿਵੇਂ? 100 ਫੁੱਟ ਦੀ ਬੁਲੰਦੀ ਤੋਂ ਐਨਕ ਸੁੱਟੋ ਤੇ ਇਨਸ਼ਾਅੱਲਾ 99 ਫੁੱਟ ਤੱਕ ਐਨਕ ਨਹੀਂ ਟੁੱਟੇਗੀ। ਆਓ ਜੀ, ਕੀ ਹਾਲ ਚਾਲ ਨੇ? ਠੀਕ ਹੋ? ਬੈਠੋ ਜਨਾਬ ਬੈਠੋ। ਹੋਰ ਸਿਹਤ ਵੀ ਠੀਕ ਹੈ? ਉਰੇ ਆ ਜਾ, ਪ੍ਰਾਣੇ ਆਏ ਨੀ, ਕੁਝ ਲੈ ਕੇ ਆ। ਅੱਧਾ ਘੰਟਾ ਹੋ ਗਿਆ ਜੀ ਆਇਆ ਨੀ। ਆ ਗਿਆ ਜੀ। ਕੀ ਲੈ ਕੇ ਆਇਆ? ਝੂਟੇ। ਬੱਚੋ ਸਬਕ ਸੁਣਾਓ, ਸਾਰੀ ਸਾਨੂੰ ਨੀ ਆਂਦਾ, ਤੁਹਾਡੀ ਸਜ਼ਾ ਹੈ, ਤੁਸੀਂ ਪੈਰਾਂ ਨਾਲ ਸਾਈਕਲ ਚਲਾਓ। ਚੋਲ ਮਾਲ ਹੈ ਭਾਈ। ਓਏ ਤੂੰ ਕਿਉਂ ਰੋਕ ਗਿਆ? ਮੇਰੀ ਚੈਨ ਲੈ ਗਈ। ਚੋਲ ਮਾਲ ਹੈ ਭਾਈ। ਹਾਂਜੀ, ਅੱਗੇ ਤੁਹਾਡੇ ਬੈਗਾਂ ਤੇ ਪਰਦਿਆਂ ਦਾ ਕੰਮ ਸੀ, ਇਹ ਕੀ ਰੱਖ ਲਿਆ ਜੀ ਹੁਣ?
ਐ ਰੂੰ ਰੱਖ ਲਈ ਐ ਕਿਵੇਂ ਕਿਲੋ ਏ ਐ 1000 ਰੁਪਏ ਕਿਲੋ ਏ ਤੇ ਐ ਅਲੀ ਐ 10000 ਰੁਪਏ ਕਿਲੋ ਏਡੀ ਮਹਿੰਗੀ ਐ ਕੀ ਧੁੰਨੀ ਚੋਂ ਕੱਢ ਕੇ ਵੇਚ ਰਹੇ ਵੀਰੇ ਮੈਨੂੰ ਕੋਈ ਕੰਮ ਲੱਭਦੇ ਯਾਰ ਯਾਰ ਤੂੰ ਤੇ ਸਿੰਗਰ ਨਹੀਂ ਸੀ ਮੈਂ ਕੰਮ ਛੱਡਤਾ ਕਿਉਂ ਮੈਂ ਨਾ ਵੀਰੇ ਪਹਿਲਾਂ ਹੀ ਫੰਕਸ਼ਨ ਫੜਿਆ ਤੇ ਇੱਕ ਬੰਦੇ ਨੇ ਮੈਨੂੰ 1,00,000 ਦਿੱਤਾ ਮੈਂ ਬੜਾ ਹੀ ਖੁਸ਼ ਹੋਇਆ ਕਹਿੰਦਾ ਪੁੱਤਰ ਐ ਪੈਸੇ ਫੜ ਲੈ ਕੋਈ ਹੋਰ ਕੰਮ ਸ਼ੁਰੂ ਕਰ ਗਾਣਾ ਤੇਰੇ ਵੱਸ ਦੀ ਗੱਲ ਨਹੀਂ ਹੈ ਯਾਰ ਕੋ ਚਬਲ ਜਾ ਗਾ ਕਹਿੰਦਾ ਨਾ ਤੈਨੂੰ ਆ ਟੀਵੀ ਮੰਨ ਦੇਣਾ ਸੀ ਉਸਤਾਦ ਜੀ ਆ ਟੀਵੀ ਕਿੰਨੇ ਦਾ 20,000 ਦਾ ਪੈਨ ਇਹਦੀ ਖੂਬੀ ਕੀ ਏ ਜਦੋਂ ਲੈਟ ਜਾਂਦੀ ਆਪ ਹੀ ਬੰਦ ਹੋ ਜਾਂਦਾ ਪੈਕ ਕਰ ਦਿਓ ਭਾਈਜਾਨ ਐ ਦੱਸੋ ਪਹਿਲੀ ਵਾਰ ਆਏ ਹੋ ਦੁਕਾਨ ਤੇ ਤੁਹਾਡੇ ਵਾਸਤੇ ਪਿੰਡੀ ਮੁਬਾਰਕ ਜਾਂ ਕੱਦੂ ਸ਼ਰੀਫ ਬਣਵਾਈਏ ਯਾਰ ਅਸੀਂ ਗੁਨਾਹਗਾਰ ਜਿਹੇ ਬੰਦੇ ਆ ਇਹ ਸ਼ਰੀਫ ਤੇ ਮੁਬਾਰਕ ਚੀਜ਼ਾਂ ਛੱਡ ਕੋਈ ਬਗੈਰਤ ਜਿਹਾ ਦੇਸੀ ਕੁੱਕੜ ਬਣਵਾ ਲੈ ਉਹ ਕੀ ਬਣੀ ਯਾਰ ਵਿਆਹ ਤੋਂ ਕੁੱਟ ਪੈ ਗਈ ਉਹ ਕਿਵੇਂ ਉਹ ਮੈਂ ਮੁਸਹਿਰੀ ਸਜਾਈ ਉੱਤੇ ਲਿਖਤਾ ਆਖਰੀ ਆਰਾਮਗਾ ਮੈਨੂੰ ਸਮਝ ਨਹੀਂ ਆ ਰਹੀ ਮੈਂ ਕਿਸੇ ਬੰਦੇ ਕੋਲੋਂ ਪੁੱਛਦਾ ਵੀਰੇ ਇੱਥੇ ਆਰਟ ਕੌਂਸਲ ਕਿੱਥੇ ਪਤਾ ਨਹੀਂ ਵੀਰੇ ਮੈਂ ਤੇ ਮੈਟ੍ਰਿਕ ਸਾਇੰਸ ਨਾਲ ਕੀਤੀ ਤੇਰੀ ਵਜ੍ਹਾ ਤੋਂ ਅੱਜ ਮੈਂ ਨਕਲ ਕਰਦਿਆਂ ਫੜਿਆ ਗਿਆ ਬੇਟਾ ਜਿਸ ਕੋ ਸੁਣਾਈ ਨਹੀਂ ਦਿੱਤਾ ਉਸ ਕੋ ਇੰਗਲਿਸ਼ ਮੇਂ ਕਿਆ ਕਹਤੇ ਹੈ ਉਹਨੂੰ ਭਾਵੇਂ ਗਾਲ ਕੱਢੋ ਉਹਨੇ ਕਿਹੜਾ ਸੁਣਨਾ ਮੌਲਾਨਾ ਫਜ਼ਲ ਉਰ ਰਹਿਮਾਨ ਸਾਹਿਬ ਤੁਸੀਂ ਹਰ ਟਾਈਮ ਤਸਬੀਹ ਤੇ ਕੀ ਪੜਦੇ ਰਹਿੰਦੇ ਹੋ ਹਮ ਆਇਤਲ ਕੁਰਸੀ ਪੜਤਾ ਹੈ ਉਹ ਤੇ ਢੇਰ ਸਾਰੀ ਲੰਮੀ ਹੁੰਦੀ ਹੈ ਤੁਸੀਂ ਦਾਣਾ ਫੌਰਨ ਸੁੱਟ ਦਿੰਦੇ ਹੋ ਮੌਜੂਦਾ ਮੁਲਕੀ ਹਾਲਾਤ ਔਰ ਵਕਤ ਕੀ ਕਮੀ ਕੀ ਵਜ੍ਹਾ ਸੇ ਹਮ ਕੁਰਸੀ ਕੁਰਸੀ ਪੜਤਾ ਰਹਤਾ ਹੈ ਉਹ ਵੀਰੇ ਮੂੰਹ ਲਮਕਾਈ ਖੈਰ ਯਾਰ ਮੈਂ ਇੱਕ ਫੋਤਕੀ ਤੇ ਗਿਆ ਉੱਥੇ 15 ਮਿੰਟ ਬੈਠ ਰਿਹਾ ਮੈਨੂੰ ਕਿਸੇ ਹੱਸ ਕੇ ਨਹੀਂ ਬੁਲਾਇਆ ਬਾਬਾ ਤੇਰਾ ਕਜ਼ਨ ਕਿਧਰ ਮੀਦੂ ਜਿਹੜਾ ਦੁਬਈ ਜਾ ਰਿਹਾ ਸੀ ਉਹ ਜਹਾਜ਼ 'ਚ ਮਰ ਗਿਆ ਉਹ ਕਿਵੇਂ ਉਹ ਜਹਾਜ਼ 'ਚ ਟਾਇਲਟ ਲੱਭਣ ਗਿਆ ਤੇ ਗਲਤੀ ਨਾਲ ਜਹਾਜ਼ ਦਾ ਬੂਹਾ ਖੋਲ ਬੈਠਾ ਦੜਮ ਥੱਲੇ ਉਹ ਕੀ ਬਣੇ ਬਾਬਾ ਯਾਰ ਘਰੋਂ ਕੁੱਟ ਪੈ ਗਈ ਉਹ ਕਿਵੇਂ ਮੈਂ ਘਰ ਖੱਪ ਆਤੀ ਮੈਨੂੰ ਫਲਜ ਹੋ ਗਿਆ ਉਹਨਾਂ ਜਦੋਂ ਲਾਈਟ ਬਾਲ ਕੇ ਵੇਖੀ ਤੇ ਮੈਂ ਦੋਨੋਂ ਲੱਤਾਂ ਇੱਕੋ ਪੌਂਚੇ 'ਚ ਫਸਾਈਆਂ ਬੇਟਾ ਤੇਰਾ ਦਿਲ ਤੇ ਬਹੁਤ ਜ਼ੋਰ ਦਾ ਧੜਕ ਰਿਹਾ ਸਹੀ ਚੈੱਕ ਕਰੋ ਮੈਨੂੰ ਕੀ ਪਾਗਲ ਸਮਝੀ ਡਾਕਟਰ ਸਾਹਿਬ ਤਬੀਅਤ ਬੜੀ ਖਰਾਬ ਏ ਸਾਹ ਲਓ ਸਿਗਰਟ ਨੋਸ਼ੀ ਛੱਡ ਦੇ ਸਿਗਰਟ ਤੇ ਮੈਂ ਛੱਡ ਸਕਦਾ ਪਰ ਨੋਸ਼ੀ ਨੂੰ ਮੈਂ ਨਹੀਂ ਛੱਡਣਾ ਬਾਈ ਜੀ ਸੇਬ ਕਿਸ ਤਰ੍ਹਾਂ ਇਸ ਤਰ੍ਹਾਂ ਬਾਈ ਮਲਟੇ ਕਿਸ ਤਰ੍ਹਾਂ ਦੇ ਰਹੇ ਹੋ ਸ਼ਾਪਰ ਚ ਪਾ ਕੇ